ਜਨ ਬਣਾਏ
ਕਹੇ ਨਾਨਕ ਸੋ ਸੰਤੋ ਸਭ ਧਰਮ ਪਿਆਰੋ ਸਾਚਾ ਨਾਮ ਮੇਰਾ ਆਧਾਰ ਵਾਜੇ ਦਿਤ ਕਰ ਸਮਾਗੈ ਕਰ ਸਮਾਗੈ ਸਬਦ ਵਾਜੇ ਗਲਾ ਜਿਤ ਕਰ ਤਾਰਿਆ ਪੰਜ ਦੂਤ ਵਾਸ ਕੀਤੇ ਕਾਲ ਕੰਟਮ ਮਾਰਿਆ ਤੁਰ ਕਰਮ ਪਾਇਆ ਤੁਰ ਜਿਨ ਕਉ ਸੇ ਨਾਮ ਹਰ ਕੈ ਲਾਗੈ ਕਹੇ ਨਾਨਕ ਤੈ ਸੁਖ ਹੁਆ ਸਤਿਗੁਰ ਹਰ ਪੂਰੇ ਬਿਨੇ ਵੰਦ ਨਾਨਕ ਗੁਰ ਚਰਨ ਲਾਗੈ ਵਾਜੇ ਅਰ ਹਦ ਦੂਰੈ ਸੋਹਣਾ ਤੇ ਪਾਲਿਤ ਕਹਿ ਤੇ ਪਵਿੱਤਰ ਸਤਿਗੁਰ ਹਰ ਪੂਰੇ ਬਿਨੇ ਵੰਦ ਨਾਨਕ ਗੁਰ ਚਰਨ ਲਾਗੈ ਬੰਦ ਬੰਦ ਕਟਵਾਏ ਚਰਖੜੀਆਂ ਤੇ ਚੜੇ ਤਾਂ ਨਾਰਿਆਂ ਨਾਲ ਚਲਾਏ ਗਏ
ਖੋਪਰੀਆਂ ਲੋਹਾਈਆਂ ਕਹਿ ਤੇ ਕਰ ਸਹਾਰ ਦੇ ਛਿੱਟੀਆਂ ਪਾ ਕੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਤੇਰਾ ਭਾਣਾ ਮਿੱਠਾ ਪ੍ਰਤੀ ਮੰਨਿਆ ਸਿੰਘ ਵਾਲਾ ਸਿੰਘਾਂ ਸਿੰਘਾਂ ਭਰਾਈਆਂ ਸ਼ਹੀਦਾਂ ਸਿੰਘਾਂ ਨੂੰ ਪਵਿੱਤਰ ਕਮਾਈ ਦਾ ਧੰਮ ਕਰਦਾ ਸੰਗਤ ਜੀ ਪੰਜਾਂ ਤਖਤਾਂ ਸਮਰਥ ਗੁਰਦੁਆਰਿਆਂ ਦੀ ਸ਼ਾਨਾਂ ਬੁੰਗਾਂ ਧਮਕੀਆਂ ਲਗਾ ਲੈ ਧਿਆਨ ਕਰਦਾ ਸੰਗਤ ਜੀ ਬੋਲੋ ਜੀ ਪੰਥ ਕੇ ਦੇ ਸ੍ਰੀ ਸਾਹਿਬ ਸਹਾਏ ਖਾਲਸਾ ਜੀ ਕੇ ਬੋਲ ਵਾਲੇ ਸਭ ਸੰਗੋ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਬਖਸ਼ੋ ਜੀ ਗੁਰਸਿੱਖਾਂ ਨੂੰ ਗੁਰਸਿੱਖੀ ਦਾਨ ਵਿਵੇਕ ਦਾਨ ਵਿਸਾਹੂ ਦਾਨ ਭਰੋਸਾ ਦਾਨ ਦਾਨਾ ਸਰਦਾ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਚੰਬੇ ਬੰਬੇ ਜੁਗਾਓ ਜੁਗਟਲ ਧਰਮ ਕਾ ਜੈਕਾਰਾ ਸਾਧ ਸੰਗ ਜੀ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਆਪ ਜੀ ਦੇ ਗੁਰਸਿੱਖਾਂ ਦਾ ਮਾਨੀ ਮਾਂ ਮਤ ਉੱਚੇ ਮਤ ਪਾਤਾ ਰਾਖਾ ਅਕਾਲ ਪੁਰਖ ਵਾਹਿਗੁਰੂ ਹੇ ਅਕਾਲ ਪੁਰਖ ਆਪਣੇ ਪਾਉਂਦੇ ਸਰਾਜ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਉਰਜੰਤ ਗੁਰਧਾਮਾਂ ਤੀਰਥਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਦਾ ਸੰਭਾਲ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਨਿਮਾਣਿਆ ਕੇ ਮਹਾਨ ਗੁਰੂ ਨੇ ਤਾਣਿਆ ਕੇ ਤਾਣ ਗੁਰੂ ਨਿਉਟਿਆ ਕੇ ਉਠ ਗੁਰੂ ਨਿਆਸਰਿਆ ਕੇ ਆਸਰੇ ਗੁਰੂ ਸੱਚੇ ਪਿਤਾ ਵਾਹਿਗੁਰੂ ਵਾਹਿਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਓ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀਓ ਧੰਨ ਧੰਨ ਸੰਤੋ ਮਹੰਤੋ ਰਿਸ਼ੀਓ ਮੁਨੀਓ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ ਦਇਆ ਕਰੋ ਪਿਛਰੇ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ ਜੀਲਾ ਅਗਨ ਬਰਾਬਰ ਤਪੈ ਭੀਤਰ ਵਗੇ ਕਾਤੇ ਪ੍ਰਣਵਤ ਨਾਨਕ ਹੁਕਮ ਪਛਾਣੇ ਸੁਖ ਹੋਵੇ ਤਨ ਰਾਤੀ ਦੇ ਵਾਕ ਅਨੁਸਾਰ ਮਹਾਂਪੁਰਸ਼ ਰਾਜੂ ਮਹਾਰਾਜ ਸਮੋ ਸੰਗਤ ਮਹਾਰਾਜ ਹਰ ਸਾਲ ਦੀ ਤਰ੍ਹਾਂ ਜੋੜ ਮੇਲੇ ਮਨਾਏ ਜਾਂਦੇ ਹਨ ਮਹਾਰਾਜ ਸਮੋ ਸੰਗਤਾਂ ਦੇ ਸਦਕਾ ਸੰਜੋਗ ਬਾਬਾ ਰਾਜੂ ਜੀ ਨੇ ਮਹਾਰਾਜ ਅੰਮ੍ਰਿਤ ਵੇਲੇ ਤੋਂ ਰੱਬੀ ਬਾਣੀ ਧੁਰਗੀ ਬਾਣੀ ਸਗਲੀ ਚਿੰਤ ਮਟਾਉਣੀ ਦੇ ਸੁਖਨੇ ਸਾਹਿਬ ਦੇ ਜਾਪ ਆਰੰਭ ਕਰਾਏ ਸਨ ਮਹਾਰਾਜ ਆਪ ਦੀ ਉਪਾਰ ਉਪਾਰ ਕਿਰਪਾ ਹੋਈ ਹੈ ਗੁਰਬਾਣੀ ਨਿਰਵਿਘਨ ਸੰਪੂਰਨ ਹੋਈ ਹੈ ਮਹਾਰਾਜ ਗੁਰਬਾਣੀ ਪੜੀ ਦਾ ਫਲ ਮਹਾਰਾਜ ਸਮੋਹ ਸੰਗਤਾਂ ਨੂੰ ਮਹਾਂਪੁਰਸ਼ਾਂ ਨੂੰ ਬਾਬਾ ਰਾਜੂ ਜੀ ਨੂੰ ਬਖਸ਼ਣਾ ਮਹਾਰਾਜ ਆਈ ਸਮੋਹ ਸੰਗਤ ਦੇ ਹਾਜ਼ਰੀ ਦਰ ਪ੍ਰਵਾਨ ਕਰਨੇ ਕਦਮ ਕਦਮ ਸਵਾਸ ਸਵਾਸ ਲਿਖੇ ਲਾਉਣਾ ਮਹਾਰਾਜ ਜੋ ਵੀ ਆਪਦੇ ਦਰਬਾਰ ਚ ਆਵੇ ਝੋਲੀਆਂ ਭਰ ਕੇ ਜਾਵੇ ਮੂੰਹ ਮੰਗੀਆਂ ਮੁਰਾਦਾਂ ਪਾਵੇ ਹਰ ਕਿਸੇ ਦੀ ਸ਼ਰਧਾ ਮੁਤਾਬ ਮਨੋਕਾਮਨਾ ਪੂਰਨ ਕਰਨੀਆਂ ਚੜ੍ਹਦੀਆਂ ਕਲਾ ਬਖਸ਼ੀ ਕਰਨੀਆਂ ਆਦੀਆਂ ਵਿਆਦੀਆਂ ਉਪਾਧੀਆਂ ਦੁੱਖਾਂ ਕਲੇਸ਼ਾਂ ਪਾਪਾਂ ਦਾ ਨਾਸ਼ ਕਰਨਾ ਭਜਨ ਦਾ ਪ੍ਰਤਾਪ ਕਰਨਾ ਮਹਾਰਾਜ ਗੁਰਮੁਖ ਪਰਿਵਾਰ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ ਆਪਣੇ ਪਾਵਨ ਸਥਾਨਾਂ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ ਇਸੇ ਤਰ੍ਹਾਂ ਮਹਾਂਪੁਰਸ਼ਾਂ ਤੋਂ ਆਪਣੀ ਸੇਵਾ ਕਰਾਉਂਦੇ ਰਹਿਣਾ ਮਹਾਰਾਜ ਅੱਗੇ ਤੋਂ ਮਹਾਰਾਜ ਵੱਧ ਤੋਂ ਵੱਧ ਮਹਾਰਾਜ ਆਪ ਜੀ ਦੇ ਦਿਹਾੜੇ ਮਨਾਉਣ ਦੇ ਅੱਗੇ ਆਪਦੇ ਸਮਰਥਾ ਬਖਸ਼ੀ ਕਰਨੇ ਚੜ੍ਹਦੀਆਂ ਕਲਾ ਬਖਸ਼ੀ ਕਰਨੀਆਂ ਮਹਾਰਾਜ ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਮਹਾਰਾਜ ਰਾਜੂ ਪਰਿਵਾਰ ਵੱਲੋਂ ਮਹਾਰਾਜ ਆਪ ਜੀ ਨੂੰ ਨਵੀਨ ਨਵੀਨ ਪਛਾਕੇ ਪਹਿਨਾਏ ਜਾਂਦੇ ਹਨ ਆਪ ਜੀ ਨੇ ਅੰਗੀ ਲੈ ਕੀਤੇ ਹਨ ਮਹਾਰਾਜ ਸਮੋਹ ਸੰਗਤਾਂ ਦੇ ਚੜ੍ਹਦੀ ਕਲਾ ਕਰਨੀ ਮਹਾਰਾਜ ਜੋ ਵੀ ਸਮੋਹ ਸੰਗਤ ਆਪ ਜੀ ਦੇ ਦਰਬਾਰ ਚ ਤਿਲ ਫੁੱਲ ਲੈ ਕੇ ਪਹੁੰਚਿਆ ਮਹਾਰਾਜ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੇ ਆ ਕਦਮ ਕਦਮ ਸਵਾਸ ਸਵਾਸ ਲਿਖੇ ਲਾਉਣੇ ਮਹਾਰਾਜ ਗੁਰੂ ਮਹਾਰਾਜ ਦੁੱਧ ਵਾਲੇ ਨੂੰ ਦੁੱਧ ਦੇਣਾ ਪੁੱਤ ਵਾਲਿਆਂ ਨੂੰ ਪੁੱਤ ਦੇਣੇ ਮਹਾਰਾਜ ਭੈਣਾਂ ਨੂੰ ਵੀਰ ਬਣਾਉਣੇ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੀ ਕਰਨੀਆਂ ਗੁਰਮੁਖ ਪਰਿਵਾਰ ਵੱਲੋਂ ਬਾਬਾ ਰਾਜੂ ਵੱਲੋਂ ਮਹਾਰਾਜ ਆਪ ਜੀ ਨੇ ਮਹਾਰਾਜ ਬਜ਼ੁਰਗਾਂ ਦੇ ਨਿਮਿਤ ਮਹਾਰਾਜ ਵਸਤਰ ਹਾਜ਼ਰ ਕਰਦੇ ਹਨ ਮਹਾਰਾਜ ਬੇਅੰਤ ਮਾਇਆ ਹਾਜ਼ਰ ਕਰਦੇ ਹਨ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ
ਖਜ਼ਾਨੇ ਕਿੰਤ ਕੁਮਾਰ ਨਾ ਭਰੂਰ ਕਰਨੇ, ਕਾਲ ਕੁੰਟਕ ਦੂਰ ਕਰਨੇ, ਦੁੱਖ ਦਿਲ ਦਾ ਨਾਸ਼ ਕਰਨਾ, ਭਜਨ ਦਾ ਪ੍ਰਤਾਪ ਕਰਨਾ ਮਹਾਰਾਜ ਜੀ ਗੁਰਮੁਖ ਪਰਿਵਾਰ ਵੱਲੋਂ ਆਪ ਜੀ ਛਕਣ ਹਿੱਤ ਕੜਾ ਪ੍ਰਸ਼ਾਦ ਗੁਰੂ ਕਾ ਲੰਗਰ ਹਾਜ਼ਰ ਹੈ ਮਹਾਰਾਜ ਜੀ, ਅਨੇਕ ਪ੍ਰਕਾਰ ਭੋਜਨ ਵਾਹ ਕੀਏ ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਸਾਹ ਸੋਚ ਪਵਿੱਤਰਾ ਹੁਣ ਡਾਬੋ ਭੋਗ ਹਰ ਲਾਏ, ਭੋਗ ਲੱਗਾ ਕੜਾ ਪ੍ਰਸ਼ਾਦ ਲੰਗਰ ਸਮੋਹ ਸੰਗ ਦੇ ਛਕਣ ਲਾਏ ਹੋਵੇ, ਜੋ ਛਕੇ ਸਤਨਾਮ ਵਾਹਿਗੁਰੂ ਵਾਹਿਗੁਰੂ ਜਪੇ ਮਹਾਰਾਜ ਜੀ। ਹੋਰ ਕਿਸੇ ਗੱਲ ਦੀ ਤਰੁੱਟੀ ਰਹਿ ਗਈ ਹੋਵੇ ਅਣਜਾਣ ਬੱਚੇ ਸਮਝ ਕੇ ਮਾਫ਼ ਕਰਨਾ ਮਹਾਰਾਜ ਜੀ, ਆਪਣੇ ਪਾਵਨ ਸਥਾਨਾਂ ਦੀ ਚੜ੍ਹਦੀ ਕਲਾ ਕਰਨੀ, ਦਿਨ ਦੁੱਗਣਾ ਰਾਤ ਚੌਗਣੀ ਤਰੱਕੀ ਬਖਸ਼ੀ ਕਰਨੀ ਮਹਾਰਾਜ ਜੀ, ਆਪ ਜੀ ਦੀਆਂ ਸਮੂਹ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਕਰਨੀਆਂ, ਚੜ੍ਹਦੀਆਂ ਕਲਾ ਬਖਸ਼ੀ ਕਰਨੀਆਂ ਮਹਾਰਾਜ ਜੀ। ਇਸ ਵੇਲੇ ਪਵਿੱਤਰ ਹੁਕਮਨਾਮੇ ਵਾਕੇ ਸਮੂਹ ਸੰਗਤਾਂ ਨੂੰ ਨਦਰੋ ਨਦਰ ਨਿਹਾਲ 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 ਕਰੋ ਜੇ, ਭੁੱਲ ਚੁੱਕ ਮਾਫ ਕਰਨੇ, ਸਰਬੱਤ ਦੇ ਕਾਰਾਸ ਕਰਨੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਗਾਈ ਬਸ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਸੋਰਠ ਮਹਲਾ ਪੰਜਵਾਂ, ਅਵਨਾਸੀ ਜੀਵਨ ਕੋ ਦਾਤਾ, ਸਿਮਰ ਸਾਮਰ ਗੋਏ, ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੇ ਗੋਏ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਏ, ਜਾ ਕੀ ਸਰਨ ਪਿਆ ਸੁਖ ਪਾਈਐ, ਬਹੁੜ